अस्सलाम वालेकुम। CSS PMS पंजाबी ते आज दे लेक्चर नाल मैं हाजिर हाँ। अज असी क्लासिकी शायरी दा लास्ट टॉपिक करांगे, जिहदा नाम है जी सैफुल मलूक। मियाँ मुहम्मद बख्श ने लिखी है। मियाँ मुहम्मद बख्श की जी सैफुल मलूक है, वह हीर वारिस शाह ते बाद कोई रोमानी किस्सा जिहड़ा लोगों को बड़ा पसंद आया है, तो लोगों की जिंदगी का हिस्सा बना है, वह सैफुल मलूक है। इन्हें हयाती ते एक झात पा लेना। नाम ते नस्ब की गल करने हैं जी। इन्हों वालिद का नाम मियाँ शमसुद्दीन सी, ते दादा जी का नाम इन्हों का मियाँ जीवन सी, ते पड़दादा का नाम इन्हों दीन मुहम्मद सी। चक बहराम जिला गुजरात के रहने वाले सन इन्हों वटके, ते हजरत वजी कलबी नाल इन्हों की ताल्लुक है, इन्हों की पीढ़ी मिलती है। ते आप दे वालिद पीर दमड़ी वाली सरकार दे सजादा नशीन सन। ठीक है, वलादत बा सादत केड़ी तारीख की है जी? इन्हों 1830 खड़ी शरीफ के गाँव चक ठाकर अमीरपुर आज़ाद कश्मीर इन्हों जन्म होया सी। तालीम और तरबियत बारे थोड़ी जी गल असी करने हैं जी। हाँ जी, बग्गा शेर की दरगाह ते हाजरी वेले साहबजादा अब्दुल हकीम ने आप दी माँ नूं फरमाया, यह कोई आम बच्चा नहीं, यदि तालीम ते तरबियत बेहतर की जाए, इसलिए वड्डे भरा मियाँ बहावल बख्श, इन्हों के वड्डे भरा सन, ने आप नू संभाल शरीफ विच हाफिज मुहम्मद अली ते हाफिज नासिर दी दरसगाह विच दाखिल करवा दिता। ते इत्थे उन्होंने नज़म, नसर, हदीस, फिका, मंतक, असूल, फलसफा, नजूम, तिब ते कशफुल कुलूब वगैरह दे इल्म तो फैजयाब हुए सन। ठीक है, सारे तुसाने याद रखने केड़े केड़े इन्हां दे नॉलेज एरिया सन। नज़म सी, नसर सी, हदीस है, फिक है, मंतक है, असूल है, फलसफा, नजूम, तिब ते कशफुल कलूब, ऐस सारिया फील्ड उन्होंने सीखिया। अपनी इल्मी प्यास बुझाण लई मियाँ मुहम्मद बख्श लाहौर आए, तो मौलाना अब्दुल अब्दी दे दारुल उलूम विच दाखला ले लिया। उन्हां दी मदरसा लाहौरी गेट दे चौक झंडे विच सी। इत्थे रह के खूब मुताला कीता उन्होंने, ते इल्मी मोती झोली विच पा ले, ते फिर अपनी इन्नी दुआ उस्तादां कोलों पाई के पढ़िया किताबां याद हो गईयां। कुछ उन्होंने पढ़िया ते कुछ अनपढ़िया उन्होंने किताबां याद हो गईयां। यह सारा उन्हां दा तालीम तरबियत दा किस्सा सी। फिर जी गल करने सी बैत ते मनसब सजादगी। हज़रत अब्दुल्ला शाह गाजी की मज़ार उत्ते इस्तखारा किया, तो उन्हें फरमाया, तुसी मेरे मुरीद हो, पर ज़ाहरी बैत साईं गुलाम मुहम्मद कलरोड़ी दी कर लो। ठीक है, उन्होंने शाह अब्दुल गाजी ने कहा, तुसी मेरे मुरीद तो हो, लेकिन तुसी गुलाम मुहम्मद कलरोड़ी दी बैत कर लो ज़ाहरी। एन जी हुक्म मन के मुरीद हुए, तो श्रीनगर विच शेख अहमद वली कुतुब कोलों भी फैज़ पाया। वालिद साहब की वफात ते बहावल बख्श ते फिर उन्हां दी वफात मगरों सजादा नशीन हो। पहले क्योंकि इन्हां दे पीरां दा सिलसिला सी, पहले उन्हां दे वालिद पीर सन, फिर सजादा नशीन सन, फिर उन्हां दे भरा होए, ते फिर आपे सजादा नशीन हो गए। वालिद साहब की वफात ते उन्होंने लिबास ते हाफिज बरखुदार सचार दा ए शेर सी। ठीक है, उन्होंने उत्थे शेर भी किया। थोड़ी जी गल हुण इन्हां दे मजाहदात ते कर ली। पीर गाजी शाह कलंदर नाल इन्नी इन्हां नूं अकीदत सी कि मज़ार दे सजादा नशीन बने, ते अपनी रेश मुबारक नाल मज़ार दी मिट्टी साफ करदे सन, दाणी मुबारक नाल। इन्हां दे मजाहदात सन। फजर दी नमाज़ तों बाद लोकाई नूं वाज ते नसीहत फरमांदे, इशराक ते बाद अपने कच्चे ते खाने विच जा के जोहर तेकर इबादत विच रहिंदे, फिर के लूला फरमांदे, असर की नमाज़ मगरों लोगों नूं मिलदे, ते उन्हां दे वालिद दे कमरे विच 4 साल रियाजत कीती, ते 14 साल दरबार दे अहाते विच लंघाए। कदी दरबार वल कंढ ना कीती, ते मगरब ते इशा दे दरम्यान कसीदा गौसिया भी पढ़ते सन। एक धोती ते कंबल नाल सहरा नूर भी कीती। उन्हां दे बड़ी बड़ी छोटी जी मुख्तसर सी जिंदगी रही है, इबादत विच ज़्यादा टाइम उन्हां दा गुजरता रहा। ठीक है, इह थोड़ी बहुत मजायदात बारे आ जाए, जिहड़ा इंट्रोडक्शन विच लिखना थोड़ा जिहा पाना होए तुसीं ते पा सकते हो। फिर वफात जी 87 बरस की उम्र विच इन्हां दी वफात हुई है।
1907 ਵਿੱਚ ਪਰ ਮੁਤਾਬਕ ਕਿ ਬੰਦਾ ਜੀ 7 ਜ਼ਿਲਹਜ ਬਣਦੀ ਹੈ 1324 ਹਿਜਰੀ 7 ਮਾਘ ਰਾਤ 12 ਵਜੇ ਫਾਲਜ ਦੇ ਹਮਲੇ ਨਾਲ ਵਫਾਤ ਪਾਈ ਇਹਨਾਂ ਨੂੰ ਫਾਲਜ ਹੋ ਗਿਆ ਸੀ ਠੀਕ ਹੈ ਇਸ ਤਰ੍ਹਾਂ ਇਹਨਾਂ ਦੀ ਵਫਾਤ ਹੋਈ ਹੈ ਇਹਨਾਂ ਦੇ ਮੁਰੀਦ ਕੌਣ ਨੇ ਜੀ ਮੀਆਂ ਸਾਹਿਬ ਦੇ ਖਾਸ ਮੁਰੀਦ ਮਲਿਕ ਮੁਹੰਮਦ ਠੇਕੇਦਾਰ ਸਨ ਜਿਹੜੇ ਹੁਣ ਸ਼ਾਇਰ ਵੀ ਸਨ ਸ਼ਾਇਰਾਨਾ ਮਜ਼ਾਕ ਖਤ ਲਿਖਣ ਦਾ ਫਨ ਫਨੂਦੀਅਤ ਸੀ ਜਿਹੜਾ ਨਜ਼ਮ ਵਿੱਚ ਵੀ ਆਉਂਦਾ ਹੈ ਆਪ ਪੰਜਾਬੀ ਉਰਦੂ ਤੇ ਫਾਰਸੀ ਵਿੱਚ ਬੇਅੰਤ ਮਹਾਰਤ ਰੱਖਦੇ ਸਨ ਆਪ ਦੀਆਂ ਲਿਖਤਾਂ ਨੇ ਉਹਨਾਂ ਨੇ ਬਹੁਤ ਸਾਰੀਆਂ ਲਿਖਤਾਂ ਕੀਤੀਆਂ ਨੇ ਚੰਦ ਇੱਕ ਦਾ ਨਾਮ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਸੀ ਹਰਫੀ ਹੈ ਕੁੱਲ 8 ਸਫ਼ੇ ਨੇ ਨਾਲੇ 12 ਮਾਂ ਵੀ ਲਿਖੇ ਠੀਕ ਹੈ ਸੋਨੀ ਮਾਹੀਵਾਲ ਲਿਖਿਆ ਇਹਨਾਂ ਨੇ ਤੋਹਫ਼ਾ ਮੀਰਾ ਲਿਖਿਆ ਕਿੱਸਾ ਸ਼ੇਖ ਸਨਾਨ ਲਿਖਿਆ ਨੇਰਿੰਗ ਇਸ਼ਕ ਲਿਖਿਆ ਹੈ ਕਿੱਸਾ ਸ਼ਾਹ ਮਨਸੂਰ ਹੈ ਸ਼ੀਰੀ ਫਰਹਾਦ ਹੈ ਜੇ ਤੁਸੀਂ ਯਾਦ ਰੱਖਣਾ ਤਾਂ ਸੱਸੀ ਪੁੰਨੂ ਸੋਨੀ ਮਾਹੀਵਾਲ ਸ਼ੀਰੀ ਫਰਹਾਦ ਇਹ ਸੌਖੇ ਨੇ ਯਾਦ ਰੱਖ ਲਈ ਠੀਕ ਹੈ ਇਹ ਥੋੜ੍ਹਾ ਜਿਹਾ ਇਹਨਾਂ ਦਾ ਇੰਟਰੋ ਗਿਆ ਹੁਣ ਅਸੀਂ ਆਉਂਦੇ ਹਾਂ ਜੀ ਸੈਫੁਲ ਮਲੂਕ ਸਫਰੁਲ ਇਸ਼ਕ ਕੀ ਹੈ ਇਸ ਬਾਰੇ ਨਜਮ ਹੁਸੈਨ ਸੈਦ ਆਖਦੇ ਨੇ ਰਮਜ਼ਾਂ ਵਾਲੀ ਗੁੱਜੀ ਤਲਵਾਰ ਲਫਜ਼ਾਂ ਦੇ ਖਲੋੜ ਵਿੱਚ ਲੁਕੀ ਬੈਠੀ ਹੈ ਤੇ ਲਫਜ਼ ਤੇ ਰਮਜ਼ ਹਯਾਤੀ ਦਾ ਜ਼ਾਹਿਰ ਤੇ ਬਾਤਨ ਇੰਜ ਇੱਕ ਮੁੱਖ ਹੋਏ ਪਏ ਨੇ ਜਿਵੇਂ ਇੱਕ ਵਜੂਦ ਵਿੱਚ ਲਾਠੀ ਤੇ ਤਲਵਾਰ ਕਿ ਉਹਨਾਂ ਨੇ ਗੱਲ ਤੇ ਕੀਤੀ ਉਹਨਾਂ ਨੇ ਨਾ ਮਜਾਜ਼ ਦੇ ਬਾਰੇ 'ਚ ਦੁਨਿਆਵੀ ਇਸ਼ਕ ਬਾਰੇ 'ਚ ਪਰ ਉਹਨਾਂ ਨੇ ਕੀ ਟੋਨ ਉਹਨਾਂ ਨੇ ਮਜਾਜ਼ ਦੀ ਅਪਣਾਈ ਹੈ ਬਟ ਗੱਲ ਉਹਨਾਂ ਨੇ ਕੀਤੀ ਹੈ ਹਕੀਕਤ ਦੀ ਹਕੀਕੀ ਇਸ਼ਕ ਦੀ ਗੱਲ ਕੀਤੀ ਅਤੇ ਉਹ ਕਹਿ ਰਹੇ ਨੇ ਕਿ ਜੇ ਦੋਵਾਂ ਦਾ ਬੜਾ ਇੱਕ ਜੋੜ ਹੈ ਗੱਠਜੋੜ ਹੈ ਇੱਕ ਦੂਜੇ ਨਾਲ ਬੜਾ ਇਹਨਾਂ ਦਾ ਡੂੰਘਾ ਪਿਆਰ ਹੈ ਆਪਣੇ ਅੰਦਰ ਫਕੀਰ ਅਤੇ ਦਰਵੇਸ਼ੀ ਅਤੇ ਆਬਾਦ ਜਹਾਨ ਨੂੰ ਦੂਜਿਆਂ ਸਾਹਮਣੇ ਲਿਆਂਦਾ ਹੈ ਕਹਿੰਦੇ ਦੂਜੇ ਬਾਰੇ ਕੀ ਕਹਿੰਦੇ ਨੇ ਜੀ ਸ਼ਹਿਜ਼ਾਦੇ ਦੀਆਂ ਮੈਂ ਤੁਹਾਨੂੰ ਕਹਾਣੀ ਵੀ ਦੱਸਾਂਗੀ ਕਹਾਣੀ ਕੀ ਹੈ ਥੋੜ੍ਹਾ ਜਿਹਾ ਉਹਨਾਂ ਦੇ ਪਹਿਲੇ ਵੇਖ ਲਓ ਕਿ ਲੋਕ ਕੀ ਕਹਿੰਦੇ ਨੇ ਉਹਨਾਂ ਬਾਰੇ 'ਚ ਸ਼ਹਿਜ਼ਾਦੇ ਦੀਆਂ ਔਕੜਾਂ ਦੱਸੀਆਂ ਨੇ ਕਿ ਸੱਚੀ ਨੀਅਤ ਅਤੇ ਪੱਕਾ ਇਰਾਦਾ ਬਾਤਿਲ ਕੁਵਤਾਂ ਨੂੰ ਅਖੀਰ ਹਰਾ ਕੇ ਮੰਜ਼ਿਲ ਪਾ ਲੈਂਦੇ ਜਿਵੇਂ ਤੁਸੀਂ ਤੁਹਾਡਾ ਅਗਰ ਲਗਨ ਸੱਚੀ ਹੈ ਨਾ ਤਾਂ ਤੁਸੀਂ ਹਰ ਚੀਜ਼ ਨੂੰ ਹਰ ਨੈਗੇਟਿਵਿਟੀ ਨੂੰ ਹਰਾ ਸਕਦੇ ਹੋ ਇਹ ਗੱਲ ਉਹਨਾਂ ਨੇ ਉਹ ਕੀਤੀ ਹੈ ਕਿ ਕਿਹਨ ਬਾਰੇ 'ਚ ਉਹਨਾਂ ਨੇ ਕੀ ਦੱਸਿਆ ਜੀ ਇੱਕ ਸ਼ਹਿਜ਼ਾਦਾ ਹੁੰਦਾ ਹੈ ਅਤੇ ਉਹਨੂੰ ਇੱਕ ਪਰੀ ਪਸੰਦ ਆ ਜਾਂਦੀ ਹੈ ਠੀਕ ਹੈ ਅਤੇ ਉਸ ਉਹਨੂੰ ਪਾਉਣ ਲਈ ਉਹਨੂੰ ਬਹੁਤ ਔਕੜਾਂ ਵੀ ਮਿਲਦੀਆਂ ਨੇ ਬੜੀ ਤਕਲੀਫਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਉਹਨੂੰ ਲੇਕਿਨ ਅਖੀਰ ਕੀ ਹੁੰਦਾ ਹੈ ਜੀ ਉਹ ਸਾਰੀਆਂ ਤਕਲੀਫਾਂ ਸਾਰੀਆਂ ਮੰਜ਼ਿਲਾਂ ਹੱਲ ਕਰ ਲੈਂਦਾ ਹੈ ਹਰ ਜਗ੍ਹਾ ਹਰ ਜਾਤ 'ਤੇ ਉਹਨੂੰ ਬੜੀ ਕਾਮਯਾਬੀ ਮਿਲਦੀ ਹੈ ਅਤੇ ਐਟ ਲਾਸਟ ਉਹ ਪਰੀ ਨੂੰ ਪਾ ਲੈਂਦਾ ਉਹੀ ਗੱਲ ਹੈ ਜਿਵੇਂ ਸਾਨੂੰ ਅਸਾਂ ਪੜਿਆ ਹੀਰ ਪੜੀ ਹੈ ਰਾਂਝੇ ਨੂੰ ਕਿੰਨੀਆਂ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ ਉਹ ਮਾਪਿਆਂ ਨੂੰ ਛੱਡ ਕੇ ਆਉਂਦਾ ਮਾਂ ਪਿਓ ਦਾ ਮਰ ਜਾਂਦਾ ਭਾਬੀਆਂ ਭਰਜਾਈਆਂ ਨੂੰ ਛੱਡ ਕੇ ਆਉਂਦਾ ਉਹਨਾਂ ਦੀਆਂ ਤਕਲੀਫਾਂ ਨੂੰ ਉਹ ਸੁਣਦਾ ਹੈ ਉਹ ਕਾਰ ਛੱਡ ਕੇ ਆਉਂਦਾ ਫਿਰ ਉਹਨਾਂ ਨੂੰ ਇੱਕ ਮਸਜਿਦ ਵਿੱਚ ਜਗ੍ਹਾ ਮਿਲਦੀ ਆ ਉਹ ਵੀ ਛੱਡ ਦਿੰਦਾ ਉੱਥੇ ਵੀ ਉਹਦਾ ਲਫੜਾ ਹੋ ਜਾਂਦਾ ਬਹੁਤ ਸਾਰੀਆਂ ਤਕਲੀਫਾਂ ਉਹਨੂੰ ਮਿਲਦੀਆਂ ਨੇ ਤਾਂ ਜਾ ਕੇ ਉਹਨੂੰ ਹੀਰ ਮਿਲਦੀ ਹੈ ਅਤੇ ਉਹ ਵੀ ਜਦੋਂ ਆਖਰੀ ਉਹਦੀ ਨਿਕਾਹ ਹੋਣ ਲਿਆ ਹੁੰਦਾ ਅਤੇ ਹੀਰ ਨੂੰ ਜ਼ਹਿਰ ਦੇ ਕੇ ਮਾਰ ਦਿੰਦੇ ਨੇ ਅਤੇ ਉਹ ਸਾਰੇ ਕਿ ਉਹਨੇ ਪਾ ਲਿਆ ਉਹਨੂੰ ਉਹ ਕੀ ਹੈ ਉਹਦਾ ਨਿਕਾਹ ਨਹੀਂ ਨਾ ਹੋਇਆ ਬਟ ਕੀ ਹੋਇਆ ਕਿ ਉਹਨੇ ਉਹਦੇ ਦਿਲ 'ਚ ਉਹਨੇ ਜਗ੍ਹਾ ਪਾ ਲਈ ਉਹਦੇ ਨਾਲ ਉਹ ਜੀ ਨਹੀਂ ਸਕਿਆ ਪਰ ਮਰ ਤੇ ਗਿਆ ਉਹਦੇ ਨਾਲ ਇਹੋ ਹੀ ਗੱਲ ਉਹਨਾਂ ਨੇ ਮੋਰਲੈਸ ਇੱਥੇ ਵੀ ਬਿਆਨ ਕੀਤੀ ਹੈ ਫਿਰ ਇਹਨਾਂ ਨੇ ਨਜ਼ਮ ਹੁਸੈਨ ਸਈਦ ਨੇ ਇੱਕ ਹੋਰ ਕੰਟੈਕਸਟ 'ਚ ਗੱਲ ਕੀਤੀ ਹੈ ਹੁਣ ਦੇਖੋ ਬਹੁਤ ਸਾਰੀ ਚੀਜ਼ਾਂ ਕਿਉਂਕਿ ਪੁਰਾਣੇ ਵਕਤਾਂ ਦੀ ਗੱਲ ਹੈ 1800 ਦੀ 1900 ਦੀ ਗੱਲ ਹੈ ਜਦੋਂ ਮੁਲਕ 'ਚ ਦੁਨੀਆ ਵਿੱਚ ਬੜੇ ਔਕੜਾ ਹਿੰਦੁਸਤਾਨ ਇਕੱਠਾ ਸੀ ਬੜੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ ਹਿੰਦੂ ਲੋਕਾਂ ਤੋਂ ਮੁਸਲਮਾਨਾਂ ਨੂੰ ਔਰ ਅੰਗਰੇਜ਼ਾਂ ਤੋਂ ਮੁਸਲਮਾਨਾਂ ਨੂੰ ਆਜ਼ਾਦੀ ਲੈਣ ਦੇ ਬਾਰੇ 'ਚ ਬੜੀਆਂ ਮੁਸ਼ਕਿਲਾਂ ਰਹੀਆਂ ਨੇ ਔਕੜਾਂ ਰਹੀਆਂ ਨੇ ਅਤੇ ਇਹਦੇ ਬਾਰੇ 'ਚ ਕੀ ਗੱਲ ਕਰਦੇ ਨੇ ਜੀ 1807 ਤੋਂ 1904 ਤੋੜੀ ਅੰਗਰੇਜ਼ਾਂ ਤੋਂ ਆਜ਼ਾਦੀ ਲਈ ਕਸ਼ਮੀਰ ਅਤੇ ਪੰਜਾਬ ਵਿੱਚ ਕਈ ਤਹਿਰੀਕਾਂ ਨੇ ਜਨਮ ਲਿਆ ਇਸ ਲਈ ਬਕੌਲ ਅਸਲਮ ਰਾਣਾ ਮੁਮਕਿਨ ਹੈ ਸ਼ਹਿਜ਼ਾਦੇ ਨੂੰ ਆਜ਼ਾਦੀ ਦਾ ਹੀਰੋ ਅਤੇ ਬਦੀਉਲ ਜਮਾਲ ਉਹ ਜਿਹੜਾ ਕੁੜੀ ਦਾ ਨਾਂ ਹੈ ਨੂੰ ਮੰਜ਼ਿਲ ਸਾਬਿਤ ਕਰਕੇ ਅਲਾਮਤੀ ਰੂਪ ਵਿੱਚ ਲਿਖਿਆ ਹੋਇਆ ਪਰ ਹੱਕੀ ਸੱਚੀ ਗੱਲ ਇਹ ਹੈ ਕਿ
ਟੀਵੀ ਨੇੜੇ ਓਪਰੇ ਨਾ ਇਹ ਇਸ਼ਕੀਆ ਦਾਸਤਾਨ ਮਜਾਜ਼ੀ ਰੰਗ ਵਿੱਚ ਹਕੀਕਤ ਨੂੰ ਪਰਦਾ ਹਟਾ ਰਹੀ ਹੈ ਤੇ ਪੂਰੀ ਕਿਤਾਬ ਨਿਜ਼ਾਮੀ ਗੰਜਵੀ ਫਾਰਸੀ ਸ਼ਾਇਰ ਦੇ ਅਸ਼ੇਰ ਦੀ ਤਸਵੀਰ ਠੀਕ ਹੈ ਯਾਨੀ ਜੇ ਤਲਾਸ਼ ਕਰੋ ਤੇ ਮਕਸਦ ਪਾ ਲੈ ਸੋ ਇਸ ਸਾਰੀ ਤਲਾਸ਼ ਦੀ ਗੱਲ ਨਾ ਉਹ ਕਹਿੰਦੇ ਨੇ ਢੂੰਡਣਾ ਕੀ ਹੈ ਢੂੰਡਣ ਤੇ ਰੱਬ ਵੀ ਮਿਲ ਜਾਂਦਾ ਤੇ ਇਹ ਚੀਜ਼ ਕਿਹੜੀ ਸੀ ਉਹੀ ਗੱਲ ਹੈ ਨਾ ਜੇ ਤੁਸੀਂ ਤਲਾਸ਼ ਕਰਨਾ ਚਾਹੁੰਦੇ ਹੋ ਜੇ ਤੁਸੀਂ ਕਿਸੇ ਚੀਜ਼ ਨੂੰ ਢੂੰਡਣਾ ਚਾਹੁੰਦੇ ਹੋ ਤੇ ਤੁਹਾਡਾ ਮਕਸਦ ਕਲੀਅਰ ਹੈ ਤੁਹਾਡੀ ਮੰਜ਼ਿਲ ਕਲੀਅਰ ਹੈ ਤੇ ਤੁਸੀਂ ਸਭ ਕੁਝ ਪਾ ਲੈਂਦੇ ਹੋ ਇਹ ਸਿਰਫ ਲਗਨ ਦੀ ਗੱਲ ਹੈ ਲਗਨ ਸੱਚੀ ਹੈ ਤੇ ਤੁਹਾਨੂੰ ਸਭ ਮਿਲ ਜਾਂਦਾ ਹੁਣ ਜੇ ਅਸੀਂ ਥੋੜ੍ਹੀ ਜਿਹੀ ਕਹਾਣੀ ਇੱਥੇ ਐਕਸਪਲੇਨ ਕਰਨੇ ਆ ਇਹ ਜਿਹੜਾ ਕਿੱਸਾ ਹੈ ਸੈਫੁਲ ਮਲੂਕ ਦਾ ਇਹਦਾ ਅਸਲ ਨਾਂ ਇਹ ਵੀ ਅਸੀਂ ਕਹਿ ਸਕਦੇ ਹਾਂ ਕਿ ਇਹ ਸਫਰੁਲ ਇਸ਼ਕ ਹੋ ਸਕਦਾ ਹੈ ਤੁਹਾਨੂੰ ਕੁਐਸਚਨ ਆ ਜਾਏ ਜੀ ਸਫਰੁਲ ਇਸ਼ਕ ਬਿਆਨ ਕਰੋ ਤੇ ਤੁਸੀਂ ਉੱਥੇ ਕਨਫਿਊਜ਼ ਹੋ ਜਾਓ ਸਫਰੁਲ ਇਸ਼ਕ ਕੀ ਹੈ ਸਫਰੁਲ ਇਸ਼ਕ ਇਹ ਸੈਫੁਲ ਮਲੂਕ ਦਾ ਕਿੱਸਾ ਹੈ ਠੀਕ ਹੈ ਜਿਹੜਾ ਮੀਆਂ ਮੁਹੰਮਦ ਬਖਸ਼ ਲਿਖਿਆ ਤੇ ਇਹਨੂੰ ਸਫਰੁਲ ਇਸ਼ਕ ਵੀ ਕਿਹਾ ਜਾਂਦਾ ਹੈ ਇਹ ਇੱਕ ਆਸ਼ਿਕ ਦੇ ਸਫ਼ਰ ਦੀ ਕਹਾਣੀ ਅਬ ਹੁਣ ਕਿਉਂ ਕਿਹਾ ਜਾਂਦਾ ਹੈ ਉਹ ਵੇਖੋ ਤੁਸੀਂ ਇਹ ਆਸ਼ਿਕ ਦੇ ਸਫ਼ਰ ਦੀ ਦਾਸਤਾਨ ਹੈ ਜੋ ਆਪਣੇ ਮਹਬੂਬ ਨੂੰ ਪਾਉਣ ਲਈ ਮੁਸੀਬਤਾਂ ਜੜ ਕੇ ਉਹਨੂੰ ਪਾ ਲੈਂਦਾ ਹੈ ਹੁਣ ਇਹ ਬਾਦਸ਼ਾਹ ਕਿਹੜਾ ਸੀ ਆਸ਼ਿਕ ਕਿਹੜਾ ਸੀ ਮੁਲਕ ਮਿਸਰ ਦਾ ਬਾਦਸ਼ਾਹ ਆਸਿਮ ਇੱਕ ਮਿਸਰ ਦਾ ਬਾਦਸ਼ਾਹ ਸੀ ਆਸਿਮ ਉਹ ਬੇਔਲਾਦ ਸੀ ਨਜੂਮੀਆਂ ਦੇ ਕਹਿਣ ਤੇ ਉਸਨੇ ਮੁਲਕ ਬਦਖਸ਼ਾਂ ਦੀ ਸ਼ਹਿਜ਼ਾਦੀ ਤੇ ਉਹਦੇ ਵਜ਼ੀਰ ਸੋਲੇ ਬਿਨ ਹਮੀਦ ਨੇ ਸ਼ਹਿਜ਼ਾਦੀ ਦੀ ਸਹੇਲੀ ਨਾਲ ਵਿਆਹ ਰਚਾਇਆ ਹੁਣ ਇੱਕ ਮੁਲਕ ਦਾ ਬਾਦਸ਼ਾਹ ਸੀ ਮਿਸਰ ਮੁਲਕ ਦਾ ਠੀਕ ਹੈ ਉਹਦਾ ਨਾਂ ਆਸਿਮ ਸੀ ਦੂਸਰੇ ਮੁਲਕ ਦਾ ਨਾਂ ਸੀ ਬਦਖਸ਼ਾਂ ਉਸ ਮੁਲਕ ਦੀ ਸ਼ਹਿਜ਼ਾਦੀ ਠੀਕ ਹੈ ਉਸ ਮੁਲਕ ਦੀ ਸ਼ਹਿਜ਼ਾਦੀ ਨਾਲ ਵਿਆਹ ਕੀਤਾ ਜੀ ਆਸਿਮ ਬਾਦਸ਼ਾਹ ਨੇ ਤੇ ਸ਼ਹਿਜ਼ਾਦੀ ਦੀ ਜਿਹੜੀ ਸਹੇਲੀ ਸੀ ਉਹਦੇ ਨਾਲ ਬਾਦਸ਼ਾਹ ਦੇ ਵਜ਼ੀਰ ਨੇ ਵਿਆਹ ਕੀਤਾ ਠੀਕ ਹੈ ਵਜ਼ੀਰ ਦਾ ਨਾਂ ਸੀ ਸਾਲੇ ਬਿਨ ਹਮੀਦ ਉਹਨੇ ਸ਼ਹਿਜ਼ਾਦੀ ਦੀ ਸਹੇਲੀ ਨਾਲ ਵਿਆਹ ਕੀਤਾ ਤੇ ਦੋਵਾਂ ਦੇ ਘਰ ਚੰਨ ਵਰਗੇ ਪੁੱਤਰ ਜੰਮੇ ਬਾਦਸ਼ਾਹ ਨੇ ਆਪਣੇ ਪੁੱਤਰ ਦਾ ਨਾਂ ਰੱਖ ਲਿਆ ਜੀ ਸੈਫੁਲ ਮਲੂਕ ਤੇ ਵਜ਼ੀਰ ਨੇ ਰੱਖਿਆ ਸਾਦ ਠੀਕ ਹੈ ਸੈਫੁਲ ਮਲੂਕ ਵੱਡੇ ਆਲਮ ਫਾਜ਼ਿਲ ਉਸਤਾਦਾਂ ਦੇ ਸਿੱਪਾ ਸਲਾਰਾਂ ਕੋਲੋਂ ਇਲਮ ਤੇ ਫਨ ਉੱਤੇ ਮਹਾਰਤ ਹਾਸਿਲ ਕਰਦਾ ਉਹ ਜਵਾਨ ਹੁੰਦਾ ਤੇ ਉਹਨੂੰ ਪਿਓ ਵੱਲੋਂ ਦੋ ਮੂਰਤੀਆਂ ਲੱਭਦੀਆਂ ਨੇ ਠੀਕ ਹੈ ਉਹਨੂੰ ਗਿਫਟ ਲੱਭਦੇ ਆ ਦੋ ਮੂਰਤੀਆਂ ਇੱਕ ਮੂਰਤ ਉਹਦੀ ਆਪਣੀ ਹੁੰਦੀ ਹੈ ਤੇ ਦੂਜੀ ਮੂਰਤ ਬਦੀਉਲ ਜਮਾਲ ਦੀ ਹੁੰਦੀ ਹੈ ਉਹ ਇੱਕ ਪਰੀ ਹੈ ਪਰੀ ਦੀ ਹੁੰਦੀ ਹੈ ਠੀਕ ਹੈ ਜਦੋਂ ਵੇਖ ਕੇ ਸ਼ਹਿਜ਼ਾਦਾ ਹੋਸ਼ ਭੁਲਾ ਬੈਠਦਾ ਹੈ ਤੇ ਉਹਦੇ ਇਸ਼ਕ ਵਿੱਚ ਉਹ ਖਾਣਾ ਪੀਣਾ ਸਭ ਕੁਝ ਭੁੱਲ ਜਾਂਦਾ ਹੈ ਤੇ ਬਾਪ ਕੋਲੋਂ ਇਜਾਜ਼ਤ ਲੈ ਕੇ ਸਰਾਂਦੀਪ ਵੱਲ ਵੱਡਾ ਬੇੜਾ ਤਿਆਰ ਕਰਕੇ ਤਲਾਸ਼ ਵਿੱਚ ਨਿਕਲ ਜਾਂਦਾ ਹੁਣ ਆ ਬਦੀਉਲ ਜਮਾਲ ਦੀ ਤਲਾਸ਼ ਵਿੱਚੋਂ ਨਿਕਲ ਗਿਆ ਪਿਓ ਨੂੰ ਇਜਾਜ਼ਤ ਦੇ ਦਿੱਤੀ ਹੈ ਤੇ ਟੁਰ ਪਿਆ ਉਹਦੇ ਨਾਲ ਵਜ਼ੀਰ ਦਾ ਪੁੱਤਰ ਵੀ ਜਾਂਦਾ ਉਹਦਾ ਨਾਂ ਸਾਦ ਹੈ 8 ਮਹੀਨਿਆਂ ਬਾਅਦ ਐਨੁਲ ਅਰਜ਼ ਜਜ਼ੀਰੇ ਦੇ ਹਾਕਿਮ ਫਗਫੂਰ ਕੋਲ ਆ ਪੜ੍ਹ ਕੇ ਫਿਰ ਇਸਤੰਬੂਲ ਜਾਂਦਾ ਹੈ ਤੇ ਫਿਰ 6 ਮਹੀਨਿਆਂ ਦਾ ਬਾਅਦ ਜਜ਼ੀਰੇ ਪਹੁੰਚਦਾ ਹੈ ਠੀਕ ਹੈ ਬੜਾ ਇਹਨਾਂ ਦਾ ਲੰਬਾ ਇੱਕ ਚੱਕਰ ਰਿਹਾ ਇੱਥੇ 19 ਦਿਨ ਦੇ ਤੂਫਾਨ ਤੋਂ ਬਾਅਦ 70 ਬੰਦੇ ਬਾਕੀ ਰਹਿ ਜਾਂਦੇ ਨਾ 2 ਮਹੀਨੇ ਦੇ ਸਫ਼ਰ ਤੋਂ ਬਾਅਦ ਬਲਾਵਾਂ ਤੇ ਜਜ਼ੀਰੇ ਆ ਪੜਦਾ ਹੈ ਠੀਕ ਹੈ ਬਹੁਤ ਲੰਬਾ ਉਹ ਕਰਦਾ ਹੈ ਸਫ਼ਰ ਕਰਦਾ ਤੇ ਫਾਈਨਲੀ ਉਹ ਆਉਂਦਾ ਜੀ ਬਲਾਵਾਂ ਦੇ ਜਜ਼ੀਰੇ ਆਪੜਦਾ ਉੱਥੇ ਆ ਪਹੁੰਚਦਾ ਫਿਰ ਉੱਥੇ 4 ਮਹੀਨੇ ਦੇ ਸਫ਼ਰ ਬਾਅਦ ਉਹਦੇ 40 ਸਿਪਾਹੀ ਬਚਦੇ ਨੇ ਪਹਿਲੇ ਉਹਨਾਂ ਉਹਦੇ 70 ਬੰਦੇ ਬਾਕੀ ਰਹਿ ਗਏ ਹੁਣ 40 ਸਿਪਾਹੀ ਰਹਿ ਗਏ ਉਹ ਸੰਸਾਰਾਂ ਦੇ ਫਿਰੰਗੀ ਸ਼ਹਿਜ਼ਾਦੀ ਤੇ ਹੱਥੇ ਆਉਂਦਾ ਹੈ ਫਿਰ ਉਹ ਕੋਕਾਫ ਵੱਲ ਜਾਂਦਾ ਹੈ ਇੱਥੇ ਵੀ ਜ਼ੰਗੀ ਦੀ ਤਰ੍ਹਾਂ ਸ਼ਹਿਜ਼ਾਦੀ ਆਸ਼ਿਕ ਹੋ ਜਾਂਦੀ ਹੈ ਪਰ ਇਹ ਸ਼ਾਦੀ ਕਰਨ ਤੋਂ ਇਨਕਾਰ ਕਰਦਾ ਹੈ ਫਿਰ 70 ਦਿਨ ਪੈਦਲ ਸਫ਼ਰ ਤੋਂ ਬਾਅਦ ਬੇਹੋਸ਼ ਹੋ ਜਾਂਦਾ ਹੈ ਤੇ ਹੁਰਾਇਲ ਫਰਿਸ਼ਤਾ ਆ ਕੇ ਉਸਨੂੰ ਇਸਮੇ ਆਜ਼ਮ ਸਿਖਾਉਂਦਾ ਹੈ ਜਿਹਦੇ ਜ਼ਰੀਏ ਇਹ ਕੱਲਮ ਕੱਲਾ ਅਸਫੰਦ ਪਾਸ਼ ਦਿਓ ਦੇ ਕਿਲੇ ਜਾ ਪੜਦਾ ਹੈ ਤੇ ਉੱਥੇ ਜ਼ਾਲਿਮ ਦੇਵੀ ਜ਼ਾਲਿਮ ਦਿਓ ਦੀ ਕੈਦ ਵਿੱਚੋਂ ਸਰਾਂਦੀਪ ਤੇ ਬਾਦਸ਼ਾਹ ਦੀ ਧੀ ਮਲਕਾ ਖਾਤੂਨ ਨੂੰ ਨਜਾਤ ਦਿਲਾ ਕੇ ਉਸਦੇ ਬਾਪ ਕੋਲ ਪਹੁੰਚਾਉਂਦਾ ਹੈ ਠੀਕ ਹੈ ਇਸਮੇ ਆਜ਼ਮ ਤੋਂ ਬਚਦਾ ਬਚਾਉਂਦਾ ਜੇ ਉਹਨੇ ਉਸ ਔਰਤ ਨੂੰ ਮਲਕਾ ਖਾਤੂਨ ਜਿਹੜੀ ਹੈ ਉਹਨੂੰ ਨਜਾਤ ਦਿਲਾਉਂਦਾ ਠੀਕ ਹੈ ਇੱਥੇ ਆਪਣੀ ਕਹਾਣੀ ਮਲਕਾ ਖਾਤੂਨ ਨੂੰ ਸੁਣਾ ਦਿੰਦਾ ਸਾਰੀ
किस तरह वो आया वो कि तलाश चाहिए तो पता लगता है कि बिद्यूल जमाल मलके खातून की सहेली है ਇਹਦੀ ਮਦਦ ਲਈ ਨਾਲ ਹੀ ਸ਼ਹਿਜ਼ਾਦਾ ਬਾਗ ਵਿੱਚ ਬਦੀਉਲ ਜਮਾਲ ਦਾ ਮੁਲਾਕਾਤ ਕਰਦਾ ਹੈ ਤੇ ਦੋਵੇਂ ਇੱਕ ਦੂਜੇ ਉੱਤੇ ਹੋ ਜਾਂਦੇ ਨੇ ਤਾਂ ਕੁਝ ਅਰਸੇ ਵਿੱਚ ਅਸਫਨ ਬਾਸ਼ ਦਿਓ ਦੇ ਭਰਾ ਆਪਣੇ ਭਰਾ ਦੇ ਕਾਤਲ ਸੈਫਰ ਮਲੂਕ ਨੂੰ ਲੱਭਦਾ ਹੈ ਇੱਥੇ ਆਉਂਦਾ ਹੈ ਉਸ ਨੂੰ ਫੜ ਕੇ ਸੰਗਲ ਦੀਪ ਲੈ ਜਾਂਦਾ ਹੈ ਠੀਕ ਹੈ ਉਹ ਫਿਰ ਜਿੱਥੇ ਉੱਥੇ ਸਰਾਂਦੀਪ ਸੀ ਇੱਥੇ ਸੰਗ ਖੈਰ ਸਰਾਂਦੀਪ ਹੀ ਹੈ ਸਰਾਂਦੀਪ ਲੈ ਜਾਂਦਾ ਹੈ ਫਿਰ ਬਦੀਉਲ ਜਮਾਲ ਦੇ ਬਾਪ ਸ਼ਾਹਰਸਤਾਨ ਦੇ ਹਾਕਿਮ ਸ਼ਾਹਪਾਲ ਤੇ ਹਾਸ਼ਿਮ ਸ਼ਾਹ ਤੇ ਉਹਦੀ ਜੰਗ ਹੁੰਦੀ ਹੈ ਫਿਰ ਇਹਨਾਂ ਫਿਰ ਬਦੀਉਲ ਜਮਾਲ ਦੇ ਬਾਪ ਦੀ ਤੇ ਉਹ ਜਿਹੜਾ ਦਿਓ ਉਹਨਾਂ ਦੀ ਆਪਸ ਵਿੱਚ ਜੰਗ ਹੁੰਦੀ ਹੈ ਤੇ ਹਾਸ਼ਿਮ ਸ਼ਾਹ ਜਿਹੜਾ ਦਿਓ ਨੂੰ ਸ਼ਿਕਸਤ ਦੇ ਦਿੰਦਾ ਹੈ ਤੇ ਬਦੀਉਲ ਜਮਾਲ ਦੀ ਦਾਦੀ ਜਿਹੜੀ ਮਹਿਰ ਫਿਰੋਜ਼ ਉਹ ਜ਼ਰੀਏ ਸ਼ਾਹਪਾਲ ਨੂੰ ਮਨਾ ਕੇ ਬਦੀਉਲ ਜਮਾਲ ਦੀ ਸ਼ਾਦੀ ਕਰਾ ਦਿੰਦੀ ਹੈ ਤੇ ਵਿਆਹ ਤੋਂ ਬਾਅਦ ਸ਼ਹਿਜ਼ਾਦਾ ਵਤਨ ਵਾਪਸ ਟੁੱਟ ਜਾਂਦਾ ਹੈ ਤੇ ਮਲਿਕ ਮੁਲਕ ਮੁਲਕ ਮਿਸਰ ਦਾ ਤਖਤ ਸੰਭਾਲ ਲੈਂਦਾ ਠੀਕ ਹੈ ਤੇ ਜਦ ਸਾਹ ਦੇ ਨਾਲ ਉਹ ਵਿਆਹ ਕਰ ਲੈਂਦਾ ਮਲਕਾ ਖਾਤੂਨ ਦੀ ਨਿੱਕੀ ਭੈਣ ਬਦਰਾ ਖਾਤੂਨ ਨਾਲ ਅਖੀਰ ਪੰਜਾਂ ਵਰਿਆਂ ਦੀ ਬਾਦਸ਼ਾਹੀ ਕਰਨ ਤੋਂ ਬਾਅਦ ਸੈਫੁਲ ਮਲੂਕ ਮਰ ਜਾਂਦਾ ਹੈ ਉਹਦੇ ਵਿੱਚ ਸ਼ਹਿਜ਼ਾਦੀ ਬਦੀਉਲ ਜਮਾਲ ਦੀ ਜਾਨ ਹਾਰ ਜਾਂਦੀ ਹੈ ਠੀਕ ਹੈ ਇਹ ਸਾਰੀ ਸਟੋਰੀ ਸੀ ਕਿ ਕਿਸ ਤਰ੍ਹਾਂ ਉਹਨੂੰ ਇੱਕ ਇੱਕ ਮੂਰਤੀ ਪਸੰਦ ਆਈ ਹੈ ਤੇ ਉਸ ਮੂਰਤੀ ਨੂੰ ਜਿਸਮ ਸਮਝ ਕੇ ਉਹ ਢੂੰਡਣ ਲੱਗ ਪੈਂਦਾ ਹੈ ਤੇ ਉਹਨੂੰ ਉਹ ਪਾ ਵੀ ਲੈਂਦਾ ਹੈ ਉਹਨੂੰ ਪਾਉਣ ਵਾਸਤੇ ਉਹਨੂੰ ਕਿੰਨੀਆਂ ਮੁਸ਼ਕਲਾਂ ਹੋਈਆਂ ਤੇ ਉਹਨੇ ਹਿੰਮਤ ਨਹੀਂ ਹਾਰੀ ਹਰ ਚੀਜ਼ ਨੂੰ ਉਹਨੇ ਬੜਾ ਸਕਸੈਸਫੁਲੀ ਅਕੰਪਲਿਸ਼ ਕੀਤਾ ਹੈ ਤੇ ਇਨ ਦਾ ਐਂਡ ਉਹ ਆਪਣੀ ਮੁਹੱਬਤ ਨੂੰ ਪਾ ਲੈਂਦਾ ਹੈ ਸ਼ਾਦੀ ਕਰ ਲੈਂਦਾ ਹੈ ਤੇ ਫਿਰ ਉਹ ਮਰ ਜਾਂਦਾ ਇਹ ਸਾਰੀ ਸਟੋਰੀ ਸੀ ਠੀਕ ਹੈ ਸਟੋਰੀ ਮੈਂ ਸਾਰੀ ਤੁਹਾਨੂੰ ਦੱਸ ਦਿੱਤੀ ਹੈ ਹੁਣ ਤੁਹਾਨੂੰ ਡੈਫੀਨੇਟਲੀ ਆਈਡੀਆ ਹੋਏਗਾ ਕਿ ਬਦੀਉਲ ਜਮਾਲ ਕੌਣ ਸੀ ਤੇ ਸ਼ਹਿਜ਼ਾਦਾ ਕੌਣ ਸੀ ਠੀਕ ਹੈ ਇਹ ਸਾਰੀ ਇੱਕ ਅੰਡਰਸਟੈਂਡਿੰਗ ਹੋ ਗਈ ਹੈ ਓਕੇ ਹੁਣ ਅਸੀਂ ਗੱਲ ਕਰਾਂਗੇ ਜੀ ਸ਼ਾਇਰੀ ਦੇ ਬਾਰੇ 'ਚ ਮੀਆਂ ਸਾਹਿਬ ਦਾ ਤਸੱਵੁਫ ਕੀ ਸੀ ਮੀਆਂ ਮੁਹੰਮਦ ਬਖਸ਼ ਕਾਦਰੀ ਕਾਦਰੀ ਬਜ਼ੁਰਗ ਸਨ ਕਾਦਰੀ ਸਿਲਸਿਲੇ ਤੋਂ ਉਹਨਾਂ ਦਾ ਸਿਲਸਿਲਾ ਟੁਰਦਾ ਸੀ ਆਪ ਦਾ ਤਸੱਵੁਫ ਹਜ਼ਰਤ ਸੈਯਦਨਾ ਸ਼ੇਖ ਅਬਦੁਲ ਕਾਦਰ ਜਿਲਾਨੀ ਰਹਿਮਤੁਲਾ ਅਲੈਹ ਵਾਲਾ ਹੈ ਠੀਕ ਹੈ ਆਪ ਦਾ ਤਸੱਵੁਫ ਸ਼ਰੀਅਤ ਤਰੀਕਤ ਹਕੀਕਤ ਤੇ ਮਾਰਫਤ ਨਾਲ ਨਾਲ ਇਖਲਾਕੀ ਮਸਲਿਆਂ ਸੀਰਤ ਤੇ ਕਿਰਦਾਰ ਦੀ ਬਿਹਤਰੀ ਵਾਲਾ ਹੈ ਤੇ ਹਜ਼ਰਤ ਸ਼ੇਖ ਉਲ ਇਸਲਾਮ ਜ਼ਕਰੀਆ ਅਨਸਾਰੀ ਰਹਿਮਤੁਲਾ ਅਲੈਹ ਦੇ ਇਸ ਕੌਲ ਦੇ ਮੁਤਰਾਦਿਫ ਹੈ ਤਸੱਵੁਫ ਉਹ ਇਲਮ ਹੈ ਜਿਹਦੇ ਤੋਂ ਨਫੂਸ ਦਾ ਤਜ਼ਕੀਆ ਇਖਲਾਕ ਦਾ ਤਸਫੀਆ ਤੇ ਜ਼ਾਹਿਰ ਉ ਬਾਤਿਨ ਦੀ ਅਸਾਰੀ ਤੇ ਸਾਰੇ ਅਹਿਵਾਲ ਦਾ ਪਤਾ ਚੱਲਦਾ ਹੈ ਤਾਂ ਜੇ ਅਬਦੀ ਸਾਦਤ ਹਾਸਿਲ ਹੋ ਸਕੇ ਠੀਕ ਹੈ ਹੁਣ ਇਹਨਾਂ ਨੇ ਹਮਦ ਵੀ ਲਿਖੀ ਇਹਨਾਂ ਨੇ ਨਾਤ ਵੀ ਲਿਖੀ ਇਹਨਾਂ ਨੇ ਹਜ਼ਰਤ ਗੌਸ ਆਜ਼ਮ ਨਾਲ ਮੁਹੱਬਤ ਦਾ ਵੀ ਇਜ਼ਹਾਰ ਕੀਤਾ ਇਹਨਾਂ ਨੇ ਪੀਰ ਗਾਜ਼ੀ ਸ਼ਾਹ ਕਲੰਦਰ ਨਾਲ ਵੀ ਅਕੀਦਤ ਦਾ ਇਜ਼ਹਾਰ ਕੀਤਾ ਤੇ ਇਹਨਾਂ ਨੇ ਮੁਰਸ਼ਦ ਗੁਲਾਮ ਕਲਰੋੜੀ ਦਾ ਵੀ ਜ਼ਿਕਰ ਕੀਤਾ ਇਹਨਾਂ ਬਾਰੇ 'ਚ ਇਹਨਾਂ ਨੇ ਲਿਖਿਆ ਠੀਕ ਹੈ ਹਮਦ ਬਾਰੇ ਚੀਜ਼ ਬੜੀ ਫੇਮਸ ਜੀ ਅਵਲ ਹਮਦ ਸਨਾ ਇਲਾਹੀ ਤੇ ਜੋ ਮਾਲਿਕ ਹਰ ਹਰ ਦਾ ਉਸ ਦਾ ਨਾਂ ਚਤਾਰਨ ਵਾਲਾ ਹਰ ਮੈਦਾਨ ਨਾ ਹਰਦਾ ਹੁਣ ਇਸ ਹਮ ਨੂੰ ਵੇਖੋ ਉਸ ਦਾ ਨਾਂ ਚਤਾਰਨ ਵਾਲਾ ਹਰ ਮੈਦਾਨ ਨਾ ਹਰਦਾ ਤੇ ਉਹ ਸਟੋਰੀ ਵੇਖੋ ਜਿਹੜੀ ਇਹਨਾਂ ਨੇ ਲਿਖੀ ਸ਼ਹਿਜ਼ਾਦੇ ਨੂੰ ਜਿਹੜਾ ਇਸਮੇ ਆਜ਼ਮ ਲੱਭਿਆ ਉਹ ਇਸਮੇ ਆਜ਼ਮ ਨੂੰ ਪੜ੍ਹਦਿਆਂ ਪੜ੍ਹਦਿਆਂ ਬਾਦਸ਼ਾਹ ਜਿਹੜਾ ਦਿਓ ਸੀ ਉਹਦੇ ਕਿਲੇ 'ਚ ਜਾ ਵੜਦਾ ਹੈ ਤੇ ਉੱਥੋਂ ਉਹਨੂੰ ਮਲਕਾ ਖਾਤੂਨ ਨੂੰ ਆਜ਼ਾਦ ਕਰਾ ਲੈਂਦਾ ਹੈ ਤੇ ਕੀ ਹੈ ਜੀ ਡੈਫੀਨੇਟਲੀ ਅੱਲਾ ਦੇ ਨਾਂ ਦੀ ਬਰਕਤਾਂ ਨੇ ਅੱਲਾ ਦੇ ਨਾਂ ਦਾ ਹੀ ਸਾਰਾ ਜ਼ੋਰ ਹੈ ਫਿਰ ਇਹਨਾਂ ਨੇ ਨਾਤ ਵੀ ਲਿਖੀ ਹੈ ਆਪਣੇ ਆਪਣੀ ਮੁਹੱਬਤ ਦਾ ਇਜ਼ਹਾਰ ਇਹਨਾਂ ਨੇ ਨਬੀ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਨਾਲ ਵੀ ਕੀਤਾ ਹੈ ਵਾਹ ਕਰੀਮ ਉਮਤ ਦਾ ਵਾਲੀ ਮਿਹਰ ਸ਼ਫਾਤ ਕਰਦਾ ਵਾਹ ਕਰੀਮ ਉਮਤ ਦਾ ਵਾਲੀ ਮਿਹਰ ਸ਼ਫਾਤ ਕਰਦਾ ਜਿਬਰਾਈਲ ਜੇ ਹੈ ਜਿਸ ਚਾਕਰ ਨਬੀਆਂ ਦਾ ਸਰ ਕਰਦਾ ਉਹਨਾਂ ਦੀ ਮੁਹੱਬਤ ਨਾਲ ਫੈਜ਼ ਗੌਸ ਆਜ਼ਮ ਦੀ ਮੁਹੱਬਤ ਨਾਲ ਵੀ ਜੀ ਵਾਹ ਵਾਹ ਮੀਰਾ ਸ਼ਾਹ ਸ਼ਾਹਾਂ ਦਾ ਸੈਯਦ ਦੋਹੇ ਜਹਾਨੀ ਗੌਸਲ ਆਜ਼ਮ ਪੀਰ ਪੀਰਾਂ ਦਾ ਹੈ ਮਹਿਬੂਬ ਰੱਬਾਨੀ ਫਿਰ ਇਹਨਾਂ ਨੇ ਆਪਣੇ ਮੁਰਸ਼ਦਾਂ ਨਾਲ ਵੀ ਕੀਤੀ ਹੈ ਇਹ ਸਾਰੀਆਂ ਇਹਨਾਂ ਦੀ ਮੁਹੱਬਤ ਦਾ ਇਜ਼ਹਾਰ ਹੈ ਫਿਰ ਇਹਨਾਂ ਨੇ ਵੀ ਇਬਾਦਤ ਉਲ ਵਜੂਦ ਦੀ ਗੱਲ ਕੀਤੀ ਜਿਵੇਂ ਪੰਜ ਪਿਛਲੇ ਸੂਫੀ ਸ਼ਾਇਰਾਂ ਨੇ ਗੱਲ ਕੀਤੀ ਉਸੇ ਤਰ੍ਹਾਂ ਇਹਨਾਂ ਨੇ ਵੀ ਇਬਾਦਤ ਉਲ ਵਜੂਦ ਦੀ ਗੱਲ ਕੀਤੀ ਹੈ ਤੇ ਇਹ ਦੂਜੇ ਕਾਦਰੀ ਬਜ਼ੁਰਗਾਂ ਵਾਂਗਰ ਹੀ ਇਬਾਦਤ ਉਲ ਵਜੂਦ ਦੇ ਕਾਇਲ ਸਨ
ਠੀਕ ਹੈ। ਵਾਹਦਤੁਲ ਵਜੂਦ ਦਾ ਨਸ਼ਾ ਇੱਕ ਇਹੋ ਜਿਹਾ ਨਸ਼ਾ ਹੈ ਜਿਹੜਾ ਇੱਕ ਪਾਸੇ ਰੂਹਾਨੀ ਤੌਰ ਤੇ ਇਨਸਾਨ ਦੀ ਹਕੀਕਤ ਤੇ ਹਕੀਕਤ ਖੁੱਲਦੇ ਹਕੀਕਤ ਹਕੀਕਤ ਦੇ ਕੁੱਲ ਦੇ ਮਿਲਾਪ ਦੀ ਗੰਢੀ ਨੂੰ ਖੋਲਦਾ ਹੈ, ਤੇ ਦੂਜੇ ਪਾਸੇ ਕਾਇਨਾਤ ਦੀ ਹਰ ਸ਼ੈ ਵਿੱਚ ਮੌਜੂਦ ਵਹਦਤ ਦੇ ਰਮਜ਼ ਨੂੰ ਆਸ਼ਨਾਈ ਵੀ ਬਖਸ਼ਦਾ ਹੈ। ਇਹ ਫਲਸਫਾ ਰੂਹਾਨੀ ਦੀ ਮਿਰਾਜ ਨਾਲ ਮਾਸ਼ਰਤੀ ਪਹਿਲੂ ਵੀ ਰੱਖਦਾ ਹੈ। ਹੁਣ ਇਸ ਬਾਰੇ ਮੁਹੰਮੀਆ ਮੁਹੰਮਦ ਬਖਸ਼ ਕੀ ਕਹਿੰਦੇ ਨੇ ਜੀ, ਆਪੇ ਦਾਨਾ ਆਪੇ ਬੀਨਾ, ਹਰ ਕਾਮ ਕਰਦਾ ਆਪੇ, ਵਾਹਿਦ ਲਾ ਸ਼ਰੀਕ ਇਲਾਹੀ ਸਿਫਤਾਂ ਨਾਲ ਸੰਜਾਈਏ। ਠੀਕ ਹੈ, ਫਿਰ ਇਹਨਾਂ ਨੇ ਅੱਗੇ ਵੀ ਗੱਲ ਕੀਤੀ ਜੀ, ਇੱਥੇ ਬੰਦਾ ਕਬਲ ਤੇ ਕਾਲ ਤੋਂ ਲੰਘ ਕੇ ਵਾਹਿਦ ਵਿੱਚ ਫਨਾ ਹੋ ਜਾਂਦਾ ਹੈ। ਇਸ਼ਕ ਹਕੀਕੀ ਦੀ ਗੱਲ ਹੈ, ਤੇ ਫਿਰ ਖੁਦ ਹੀ ਉਹ ਜ਼ਬਾਨ ਤੇ ਕਲਮ ਨੂੰ ਇਹ ਗੱਲ ਕਹਿ ਕੇ ਰੋਕ ਲੈਂਦਾ। ਮੂੰਹ ਨਿੱਕਾ ਤੇ ਗੱਲ ਵਡੇਰੀ ਨਾ ਕਰਮਤ ਕੋਈ ਹੱਸੇ, ਮੂੰਹ ਨਿੱਕਾ ਤੇ ਗੱਲ ਵਡੇਰੀ ਨਾ ਕਰਮਤ ਕੋਈ ਹੱਸੇ, ਆਜ਼ਮ ਸ਼ਾਫੀ ਮਾਲਿਕ ਹੰਬਲ ਇਹ ਮਸਲੇ ਨਹੀਂ ਦਿਸੇ। ਠੀਕ ਹੈ, ਫਿਰ ਆ ਜਾਂਦੀ ਜੀ ਤਸੱਬਫ ਤੇ ਰਿਆਜ਼ਤ। ਮੀਆਂ ਸਾਹਿਬ ਦਾ ਤਸੱਬਫ ਅਮਲੀ ਹੈ, ਤੇ ਆਪ ਨੇ ਇਸ ਦੇ ਅਮਲੀ ਤਜਰਬੇ ਦੀ ਬਿਨਾ ਤੇ ਇਹੋ ਜਿਹੀਆਂ ਡੂੰਘੀਆਂ ਰਮਜ਼ਾਂ ਦੱਸੀਆਂ ਨੇ, ਜੇ ਬੰਦਾ ਉਹਨਾਂ ਤੇ ਅਮਲ ਕਰਨ ਲੱਗ ਪਵੇ ਤੇ ਆਪਣੀ ਅਸਲ ਤੋਂ ਆਗਾਹ ਹੋ ਸਕਦਾ ਹੈ। ਫਿਰ ਜੀ ਇਹਨਾਂ ਨੇ ਗੱਲ ਕੀਤੀ ਜੀ ਤਸੱਬਫ ਤੇ ਰਿਆਜ਼ਤ, ਤੇ ਇਹਨਾਂ ਨੇ ਸ਼ੇਰ ਵੀ ਕਿਹਾ ਕਿ ਜੀ ਇਸ ਮਜਲਿਸ ਦਾ ਮਹਿਰਮ ਹੋ ਕੇ ਫੇਰ ਨਾ ਮੁੜਦਾ ਕੋਈ, ਇਸ ਮਜਲਿਸ ਦਾ ਮਹਿਰਮ ਹੋ ਕੇ ਫੇਰ ਨਾ ਮੁੜਦਾ ਕੋਈ, ਜੋ ਇਹ ਮਸਤ ਪਿਆਲਾ ਪੀਂਦਾ ਹੋਸ਼ ਖੜਾਂਦਾ ਕੋਈ। ਜਿਹਨੂੰ ਇਹ ਲੱਗ ਜਾਂਦੀ ਨਾ ਤਸੱਬਫ ਦੀ ਲੱਤ, ਫਿਰ ਉਹਨੂੰ ਆਪਣੀ ਹੋਸ਼ ਨਹੀਂ ਰਹਿੰਦੀ। ਠੀਕ ਹੈ, ਫਿਰ ਇਹਨਾਂ ਨੇ ਇਸ਼ਕ ਦੀ ਵੀ ਗੱਲ ਕੀਤੀ, ਇਸ਼ਕ ਅਜ਼ਲ ਤੂੰ ਹੈ, ਹੁਸਨ ਦੀ ਖੋਜ ਵਿੱਚ ਦੁੱਖ ਸਹਿੰਦਾ ਹੈ। ਇਸ਼ਕ ਨੂੰ ਹੁਸਨ ਨਹੀਂ ਪਸੰਦ ਆਉਂਦਾ ਨਾ, ਤੇ ਉਹਦੀ ਖੋਜ ਵਿੱਚ ਦੁੱਖ ਸਹਿੰਦਾ ਹੈ। ਹੁਸਨ ਨੇ ਉਸ ਨੂੰ ਕਦੇ ਵੀ ਚੈਨ ਨਹੀਂ ਲੈਣ ਦਿੱਤਾ। ਇਸ਼ਕ ਇਹੋ ਜਿਹਾ ਜਜ਼ਬਾ ਹੈ ਜਿਹੜਾ ਬੰਦੇ ਨੂੰ ਅੰਦਰੋਂ ਜਗਾ ਕੇ ਰੱਖਦਾ ਹੈ, ਤੇ ਉਹਦੇ ਅੰਦਰ ਇਨਸਾਨੀਅਤ, ਦਰਦ ਮੰਦੀ ਤੇ ਮੁਹੱਬਤ ਦਾ ਚਾਨਣ ਹੋ ਜਾਂਦਾ ਹੈ। ਇਸ਼ਕ ਬਾਰੇ ਕੀ ਫਰਮਾਉਂਦੇ ਨੇ ਜੀ, ਇਸ਼ਕ ਅਸ਼ਰਫ ਮਖਲੂਕ ਹੋਣ ਦਾ ਬਾਇਸ ਹੈ, ਜਿਨ੍ਹਾਂ ਇਸ਼ਕ ਖਰੀਦ ਨਾ ਕੀਤਾ ਐਵੇਂ ਆ ਬਗਤੇ, ਇਸ਼ਕ ਬਾਜ ਮੁਹੰਮਦ ਬਖਸ਼ਾ ਕਿਆ ਆਦਮ ਕਿਆ ਕੁੱਤੇ। ਜਿਹਨੂੰ ਇਹ ਇਸ਼ਕ ਹੁੰਦਾ ਨਾ, ਉਹਨੂੰ ਨਹੀਂ ਫਿਰ ਪਤਾ ਲੱਗਦਾ ਇਹ ਇਸ਼ਕ ਦਾ ਦਰਦ ਜਿਹੜਾ ਹੈ, ਇਨਸਾਨੀਅਤ ਦਾ ਦਰਦ ਜਿਹੜਾ ਹੈ, ਇਹ ਹਰ ਇਨਸਾਨੀਅਤ ਸਿਰਫ ਇਨਸਾਨਾਂ ਵਾਸਤੇ ਨਹੀਂ ਹੈ, ਇਹ ਹਰ ਮਖਲੂਕ ਵਾਸਤੇ। ਅਭੀ ਕਹਿ ਰਹੇ ਨਾ ਕਿਆ ਆਦਮ ਕਿਆ ਕੁੱਤੇ, ਕਿ ਫਿਰ ਨਹੀਂ ਤੁਹਾਨੂੰ ਪਤਾ ਲੱਗਦਾ ਕਿ ਆਦਮ ਕੀ ਹੈ, ਉਹ ਹਰੂਰ ਤਕੱਬਰ ਖਤਮ ਹੋ ਜਾਂਦਾ ਸਭ ਕੁਝ। ਜਿਸ ਦਿਲ ਅੰਦਰ ਇਸ਼ਕ ਨਾ ਰਚਿਆ ਕੁੱਤੇ ਉਸ ਥੀ ਚੰਗੇ, ਜਿਸ ਦਿਲ ਅੰਦਰ ਇਸ਼ਕ ਨਾ ਰਚਿਆ ਕੁੱਤੇ ਉਸ ਥੀ ਚੰਗੇ, ਖਾਵੰਦ ਦੇ ਦਰ ਰਾਖੀ ਕਰਦੇ ਸਾਬਿਰ ਭੁੱਕੇ ਨੰਗੇ। ਕਿ ਉਹ ਜੇ ਤੁਹਾਨੂੰ ਇਸ਼ਕ ਨਹੀਂ ਤੁਹਾਡੇ ਦਿਲ ਵਿੱਚ, ਜੇ ਤੁਹਾਨੂੰ ਉਹ ਫੀਲ ਨਹੀਂ, ਅਹਿਸਾਸ ਨਹੀਂ ਹੈ, ਤੇ ਤੁਹਾਡੇ ਤੋਂ ਕੁੱਤੇ ਚੰਗੇ ਨੇ, ਕਮ ਅਜ਼ ਕਮ ਉਹ ਰਾਖੀ ਤੇ ਕਰਦੇ ਨਾ, ਕਮ ਅਜ਼ ਕਮ ਉਹ ਭੁੱਕੇ ਨੰਗੇ ਹੁੰਦੇ, ਲੇਕਿਨ ਉਹ ਦਰ ਨਹੀਂ ਛੱਡਦੇ। ਤੇ ਜੇ ਤੁਸੀਂ ਦਰ ਛੱਡ ਦਿਓ ਆਪਣੇ ਰੱਬ ਦਾ, ਤੇ ਫਿਰ ਕੀ ਰਹਿ ਜਾਂਦਾ ਹੈ। ਇਹ ਇਹ ਉਹਨਾਂ ਦੀ ਗੱਲ ਹੈ ਕਿ ਦੇਖੋ ਉਹਨਾਂ ਨੇ ਗੱਲ ਤੇ ਰਮਸ ਦੀ ਮਜਾਜ ਦੀ ਕੀਤੀ ਨਾ, ਰੈਂਡਮ ਇਸ਼ਕ ਹੋਣਾ ਚਾਹੀਦਾ, ਪਰ ਥੀਮ ਉਹਨਾਂ ਦੀ ਕੀ ਆ, ਮਜਾ ਰਮਜ਼ਾਨੀ ਹਕੀਕੀ ਹਕੀਕੀ ਰਮਜ਼ਾ ਦੀ। ਠੀਕ ਹੈ, ਇਸ ਵੀਡੀਓ ਵਿੱਚ ਇੰਨਾ ਹੀ। ਨੈਕਸਟ ਮੈਂ ਤੁਹਾਨੂੰ ਫਿਰ ਨੈਕਸਟ ਟੋਪਿਕ ਕਰਾਵਾਂਗੀ, ਇਹ ਸੀ ਵੀ ਇਹ ਟੂ ਬੀ ਕੰਟੀਨਿਊਡ ਹੈ, ਕਿਉਂਕਿ ਬਹੁਤ ਲੰਬਾ ਹੈ ਅਤੇ ਵੀਡੀਓ ਲੰਬੀ ਹੁੰਦੀ ਜਾ ਰਹੀ ਹੈ। ਅਤੇ ਟਿਲ ਦੈਨ ਮੈਂ ਤੁਹਾਨੂੰ ਇਹੀ ਦੱਸਿਆ, ਮੀਆਂ ਸਾਹਿਬ ਦਾ ਤਸੱਬਫ ਦੱਸਿਆ, ਤਾਂ ਤੁਸੀਂ ਇਹਨੂੰ ਤਸੱਬਫ ਤੱਕ ਹੀ ਰੱਖੋ। ਨੈਕਸਟ ਮੈਂ ਤੁਹਾਨੂੰ ਇਸ ਦੀਆਂ ਮੰਜ਼ਿਲਾਂ ਕਰਾਵਾਂਗੀ ਨੈਕਸਟ ਵੀਡੀਓ ਵਿੱਚ। ਟਿਲ ਦੈਨ ਟੇਕ ਕੇਅਰ, ਅੱਲਾ ਹਾਫਿਜ਼।